आसा महला पंजवा, ना ओह मरता ना हम डरिया, ना ओह बिनसै ना हम कड़िया। 391 अंग ते महाराज फरमाने कि गुरु की कृपा नाल ब्रह्म की प्राप्ति होने ते हुण उत्तम जिज्ञासु की कहिंदा, ना वह अकाल पुरख मरदा ना असीं डरदे, ना वह अकाल पुरख बिनसदा ना असीं कड़िया तो भाव झूरदे हां, ना वह मरै ना होवै सोग देंदा रहण चूकै भोग। ना ओह निरतन ना हम भूखे, ना ओस दुख ना हम कौ दुखे। ना वह अकाल पुरख निरतन कंगाल है ते ना ही असीं हुण भुखे मरदे हां, ना ही उसनों कोई दुख है ना ही मैनू कोई दुख है। कहने ये की गल, कहने क्योंकि मैं उहदा रूप जो हो गया, जप जप के मैं तू तू करता तू हुआ मुझ में रहा ना हूं, बस मैं उहदा रूप होण करके उहे जे लक्षण मेरे हो गए ने। अवर न को मारन वारा, जियो हमारा जियो देनहारा रहाओ। ओ परमेश्वर तो बिना होर कोई मारन वाला नहीं ना, जो सानू जीवन दान देण वाला वह परमेश्वर सदा ही जिउंदा, ना तो उन्हें मरना हूं ना मैं मरना, क्योंकि मैनू कोई कट नहीं सकता वढ नहीं सकता साड़ नहीं सकता। यह अवस्था उदो आउंदी जदों जप जप के एक रूप हो जाइए परमात्मा नाल। विश्राम दे के महाराज फरमाउंदे ने, ना उस बंधन ना हम बाधे, ना उस धंधा ना हम धंधे। हुण ना उह परमेश्वर नूं कोई बंधन है, वह बंधना मुक्त सी, मैं उहने नाल जदों प्रेम पाया उहने मैनू माया तो मुक्त करता। कहिंदे जा बंधन कटते तेरे, जा हुण मौजां कर। सो कहिंदे इस करके ना उहनू कोई धंधा ना मैनू कोई धंधा, रब दे प्यारे नूं कोई धंधा ही नहीं हुंदा ना परमात्मा नूं कोई धंधा। जिहड़ा परमात्मा नाल मिल जांदा उह है जी हो जांदा है। ताइयों लोग कहिंदे इह तां वेहले ही तुरे फिरदे, इहनां नूं कोई कम आ ते कम नहीं लाया उहने, अपनी बंदगी च लाया होया। कईआं नूं धंधिआं च फसाया, किसे नूं माया च फसाया होया। ना उस मैल ना हम कौ मैला, उस आनंद ता हम सद केला। हुण रब नूं कोई मैल नहीं, ना सानूं कोई पापां दी मैल है, क्योंकि असीं उज्जल हो गए। हम मैले तुम उज्जल करते, हम निर्गुण तू दाता। कर्मा रूपी मैल है जां उसनूं आनंद है, तां सानूं सदा केला भाव खुशियां ही खुशियां ने। उस आनंद ता हम सद केला, वह भी आनंद विच रहिंदा ते मैं भी आनंद च बैठा, क्योंकि उहदा सरूप ही आनंद है। ते जदों मैं अपने अंदरों सरूप नूं पहचानिया मैं भी आनंद हो गया, मैनू भी कोई गमी नहीं है। ना उस सोच ना हम कौ सोचा, ना उस लेप ना हम कौ पोचा। ना उह परमेश्वर नूं कोई सोच तो भाव चिंता, जे उहनूं नहीं चिंता तो मैनू भी नहीं, मैं भी समाधि ला के बैठा, क्यों उहनूं मेरी चिंता, बस चिंता वह मेरी करेगा। सारिआं जीआं दी चिंता वह आप करदा, मैं कहदी चिंता करनी उहदे हुंदिआं होइआं। कहिंदे ना उहनूं कोई माया दा लेप है, ना सानूं कोई न्यौणता है किसे मूहरे, असीं भी निर्लेप हो गए माया तों। बिल्कुल उही अवस्था बन गई ब्रह्म ज्ञानी दी, अष्टपदी विच सारी अवस्था कथन कीती है। ना उस भूख ना हम कौ तृष्णा, जां उह निर्मल तां हम जचना। हुण ना उहनूं कोई भुख है, ना सानूं किसे पदार्थ दी तृष्णा ही है। जां उह परमेश्वर निर्मल है तां हम भी जचना, जाचे होए भाव वेद प्रमाण करके तोले होए असीं भी शुद्ध हां, बिल्कुल सानूं भी कोई मंग नहीं। जचना हुंदा श्रेष्ठ कर्तव्यां दे करन वाले हां असीं, उह भी नहीं मंगदा मैं भी नहीं मंगदा, सब कुछ अपने आप ही हो जाए। अवस्था आ गई मेरी ऐसी, कहिंदे हम किछ नाहीं एक है ओही, आगै पाछै एको सोई। असीं कुछ भी नहीं हां भाई, कहिंदे सारे एको ही है, अगे पिछे लोक परलोक विचों परमेश्वर ही परमेश्वर है। मैं तां कदों दा खत्म हो गया, मैं भी ओही बन गया, तू ही करदा होया तू ही दा रूप ही हो गया मैं। नानक गुर खोए ब्रह्म पंगा, हम ओए मिल होए एक रंगा। महाराज कथन करदे ने जिस वेले भेद पाउण वाले भरम नूं गुरु साहब ने खोणा कीता ना, मेरे विचों खत्म कर दिता भेद भरम, करतत्त भरम, पुन संग भरम विकार, ब्रह्म इतर जग सत है पांचों भरम विकार, पंजे भरम मेरे दूर कर दिते जदों, तो असी वह परमेश्वर नाल मिलके एक रंगा एक ही स्वरूप हो गए हैं, सानू हुण कोई फर्क ही नहीं। आसा महला पंजवा, अनक भांत कर सेवा करिए, जियो प्राण तन आगै धरिए। परमेश्वर रूप पति वाली जो सुहागण औरत है उहदी अनेक प्रकार करके सेवा करिए ब्रह्म ज्ञानी दी। जी दिलों अपना चेतों नूं अर्पण कर दीए, प्राण अर्पण कर दीए, धन उहदे अगे रख दीए,
पानी पक्खा करो ताजे अभिमान, अनक बार जाइए कुरबान। हंकार नू त्याग के पानी ढोना करो अते पक्खा फेरना करो, अनेक बारी तो बलिहार जाओ। ए पानी ढोवो तो दे अगे भाव सत्संगत विच पानी वरताओ, जल छिड़को भाई मियां जी वांगू, पक्खा फेरना करो नवाब कपूर सिंह वांगू। पक्खा हुंदा संसार वालों अपना पक्ष फेर लो। साई सुहागण जो प्रभ पाई, तिसकै संग मिलो मेरी माई रहाओ। जो वाहिगुरू चंगी लगी है भाग गई है उही जीव रूप स्त्री सुहागण है मेरे भाई, उहदे नाल तू मिलना करो। सारे जाने इकट्ठे होके परमात्मा नूं मिलो, विश्राम दे के कहिंदे ने दासन दासी की पनिहार, हुण की रेण बसै जी नाल। वाहिगुरू दे दासां दी दासी होके पाणी भरने वाली हो, ਅਤੇ ਉਹਨਾਂ ਦੇ ਚਰਨਾਂ ਦੀ ਧੂੜ ਜੀ ਨਾਲ ਵਸ ਜਾਵੇ। ਬਸ ਮਾਥੈ ਪਾਗ ਤਾਂ ਪਾਵਾਂ ਸੰਗ, ਮਿਲੈ ਸੁਆਮੀ ਆਪਣੇ ਰੰਗ। ਕਹਿੰਦੇ ਪਰ ਜੇ ਮੱਥੇ ਦੇ ਭਾਗ ਚੰਗੇ ਹੋਣ ਤਾਂ ਉਹਨਾਂ ਦਾ ਸੰਗ ਕਰਨਾ ਪ੍ਰਾਪਤ ਹੁੰਦਾ, ਉਹ ਸੁਆਮੀ ਪਰਮਾਤਮਾ ਆਪਣੇ ਪ੍ਰੇਮ ਕਰਕੇ ਮਿਲਦਾ। ਜੇ ਕੋਈ ਪ੍ਰੇਮ ਕਰੇ ਉਹ ਵੀ ਪ੍ਰੇਮ ਕਰਦਾ, ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਾਪ ਤਾਪ ਦੇਵੋ ਸਭ ਨੇਮਾਂ, ਕਰਮ ਧਰਮ ਅਰਪੋ ਸਭ ਹੋਮਾਂ। ਜਪ ਤਪ ਨੇਮ ਵਗੈਰਾ ਸਾਰੇ ਅਰਪਣ ਕਰ ਦਿਓ ਪਰਮਾਤਮਾ ਨੂੰ, ਕਰਮ ਧਰਮ ਅਤੇ ਹਵਨ ਕੀਤੇ ਹੋਏ ਵੀ ਸਭ ਅਰਪ ਦਿਓ ਜੀ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਗਰਭ ਮੋਹ ਤਜ ਹੋਵੋ ਰੇਨ, ਹੁਣ ਕੈ ਸੰਗ ਦੇਖੋ ਪ੍ਰਭ ਨੈਣ। ਕਹਿੰਦੇ ਗਰਭ ਹੁੰਦਾ ਹੰਕਾਰ ਤੇ ਮੋਹ ਨੂੰ ਤਿਆਗ ਕੇ ਉਹਨਾਂ ਦੀ ਧੂੜ ਹੋ ਜਾਓ, ਉਹਨਾਂ ਦੇ ਸੰਗ ਕਰਕੇ ਵਾਹਿਗੁਰੂ ਨੂੰ ਅੱਖਾਂ ਨਾਲ ਦੇਖਣਾ ਕਰੋ। ਇਹ ਸਾਰਿਆਂ ਦੇ ਕਰਮਾਂ ਚ ਨਹੀਂ ਹੁੰਦੀਆਂ ਇਹ ਚੀਜ਼ਾਂ, ਇਹ ਪਿਛਲੇ ਕਈ ਜਨਮਾਂ ਦੀ ਭਗਤੀ ਹੁੰਦੀ ਆ। ਉਹੀ ਮਹਾਂਪੁਰਖਾਂ ਦੀ ਸੇਵਾ ਕਰ ਸਕਦੇ ਉੱਥੇ ਰਹਿ ਕੇ, ਤੇ ਉਹਨਾਂ ਜਿੰਨੀਆਂ ਝਿੜਕਾਂ ਦੇਣੀਆਂ ਪਤਾ ਨੀ ਕਿੰਨੀ ਵਾਰ। ਆਹ ਸੰਸਾਰ ਦੇ ਲੋਕ ਹੈ, ਮਾੜੀ ਜੀ ਗੱਲ ਪਿੱਛੇ ਹੋਰ ਇਤਨਾ ਮੂੰਹ ਜਿਹਾ ਬਣਾ ਕੇ ਬਹਿ ਜਾਂਦੇ, ਫਿਰ ਪਰੇ ਨੂੰ ਹੋ ਜਾਣਗੇ, ਗੱਲ ਹੀ ਨਹੀਂ ਕਰਦੇ। ਜਿਵੇਂ ਅਸੀਂ ਰਿਸ਼ਤੇਦਾਰ ਹੁੰਦੇ ਜਾਂ ਕੋਈ ਦੋਸਤ ਮਿੱਤਰ, ਇਹਨਾਂ ਨੂੰ ਵਰਤਣਾ ਹੀ ਨਹੀਂ ਆਉਂਦਾ ਵੀ ਗੁਰਸਿੱਖਾਂ ਨਾਲ ਮਹਾਤਮਾ ਨਾਲ ਕਿਵੇਂ ਵਰਤੀਦਾ। ਇਸ ਕਰਕੇ ਇਹ ਬਹੁਤ ਕਰਮਾਂ ਦੇ ਨਾਲ ਮਹਾਂਪੁਰਖਾਂ ਦੀ ਸੰਗਤ ਹੁੰਦੀ ਹੈ। ਕਈ ਵਾਰ ਮਹਾਂਪੁਰਖ ਜਾਣ ਕੇ ਝਿੜਕਦੇ ਆ, ਕਈ ਵਾਰ ਕੁੱਟ ਵੀ ਦਿੰਦੇ ਸੀ, ਕਈ ਵਾਰ ਜਾਣ ਕੇ ਆਹ ਚੀਜ਼ ਨਹੀਂ ਦੇਣੀ ਤੈਨੂੰ, ਤੂੰ ਬਹੁਤ ਮਾੜਾ ਹੋਏ, ਫਿਰ ਵੀ ਅਸੀਂ ਉੱਥੇ ਰਹਿਣਾ। ਕੁੱਕਰ ਨੇ ਕਿੱਥੇ ਜਾਣਾ ਜੀ, ਕੁੱਕਰ ਨੂੰ ਜਿੰਨਾ ਮਰਜ਼ੀ ਝਿੜਕੀ ਜਾਓ, ਉਹ ਕੁੱਕਰ ਫਿਰ ਮੁੜ ਕੇ ਉੱਥੇ ਹੀ ਆ ਜਾਂਦਾ ਮਾਲਕ ਦੇ ਕੋਲੇ। ਸੋ ਇਸ ਪ੍ਰਕਾਰ ਮਹਾਰਾਜ ਕਹਿੰਦੇ ਬਹੁਤ ਔਖੀ ਆ ਮਹਾਂਪੁਰਖਾਂ ਦੀ ਸੇਵਾ ਕਰਨੀ। ਗੁਰ ਪੀਰਾਂ ਕੀ ਚਾਕਰੀ ਮਹਾਂਕਰੜੀ ਸੁਖਸਾਰ, ਪਰ ਸੁੱਖ ਵੀ ਬਹੁਤ ਮਿਲਦਾ। ਇਸ ਕਰਕੇ ਸਾਰੇ ਜਾਣੇ ਉਸ ਸੇਵਾ ਨੂੰ ਨਿਭਾ ਨਹੀਂ ਸਕਦੇ ਹੁੰਦੇ। ਇਹ ਤਾਂ ਕੋਈ ਕੋਈ ਬੰਦਾ ਹੁੰਦਾ ਜਿਹੜਾ ਸੇਵਾ ਨਿਭਾ ਸਕਦਾ ਗੁਰਮੁਖਾਂ ਦੇ ਨਾਲ, ਮਹਾਂਪੁਰਖਾਂ ਦੇ ਨਾਲ, ਗੁਰੂ ਸਾਹਿਬਾਂ ਦੇ ਨਾਲ। ਜਿਵੇਂ 40 ਸਿੰਘ ਜਿਹੜੇ ਸੀ ਚਮਕੌਰ ਦੀ ਗੱਡੀ ਰਹਿ ਗਏ ਜਦ, ਸੋ 660 ਜਾਣੇ ਵਿਦਾਵਾ ਦੇ ਕੇ ਗਏ ਸੀ। ਤਾਂ ਮਹਾਰਾਜ ਦਸਵੇਂ ਪਾਤਸ਼ਾਹ ਨੇ ਕਿਹਾ ਸੀ 40 ਨੂੰ, ਕਹਿੰਦੇ ਹਲੇ ਤੁਰਕ ਚੜ੍ਹ ਕੇ ਆ ਰਹੇ ਨੇ, ਦੇਖ ਲਓ ਮੌਕਾ, ਜੇ ਇਹਨੇ ਜਾਣਾ ਜਾਓ, ਮੈਂ ਖੁਸ਼ ਹਾਂ, ਮੇਰੀ ਤੁਹਾਡੇ ਨਾਲ ਕੋਈ ਨਾਰਾਜ਼ਗੀ ਨਹੀਂ। ਜਾਓ ਮੌਜ ਕਰੋ, ਜੇ ਜੋ ਚਾਹੀਦਾ ਦੱਸ ਦਿਓ। 4 ਯੁੱਗ ਲੰਬੀ ਉਮਰ ਕਰ ਦਿੰਦੇ ਆ, ਧਰਤੀ ਦਾ ਰਾਜ ਦੇ ਦਿੰਦੇ ਆ, ਬ੍ਰਹਮ ਗਿਆਨ ਲੈਣਾ ਲੈ ਲਓ, ਮੈਂ ਖੁਸ਼ ਹਾਂ। 40 ਦਾ ਜਵਾਬ ਸੀ, ਇੱਕੋ ਹੀ ਪਰਣ ਕੀਤਾ, ਬਾਪੂ ਤੇਰੇ ਚਰਨਾਂ 'ਚ ਹੀ ਮਰਨਾ, ਤੇਰੇ ਚਰਨਾਂ 'ਚ ਹੀ ਜਿਉਣਾ, ਤੈਨੂੰ ਛੱਡ ਕੇ ਨਹੀਂ ਜਾਣਾ ਕਿਤੇ। ਭਾਵੇਂ ਸਿੰਘਾਂ ਦੇ ਕੱਪੜੇ ਪਾਟੇ ਹੋਏ ਸੀ, ਇੰਨਿਆਂ ਮਹੀਨਿਆਂ ਦੇ ਭੁੱਖੇ ਸੀ, ਜ਼ਖਮ ਲੱਗੇ ਹੋਏ ਸੀ, ਖੂਨ ਨਿਕਲ ਰਿਹਾ ਸੀ, ਬੁਰੇ ਹਾਲ ਨਹੀਂ ਸੀ, ਜਾ ਸਕਦੇ ਸੀ ਛੱਡ ਕੇ ਮਹਾਰਾਜ ਨੂੰ, ਪਰ ਗਏ ਨਹੀਂ। ਇੱਥੇ ਮਾੜੀ ਜਿਹੀ ਕੋਈ ਗੱਲ ਹੋ ਜਾਏ, ਮੁੜ ਕੇ ਬੰਦਾ ਲੱਭਦਾ ਹੀ ਨਹੀਂ ਕਿੱਧਰ ਨੂੰ ਚਲਿਆ ਗਿਆ, ਹਾਲੇ ਮੂੰਹ ਨਾਲ ਹੀ ਮਾੜੀ ਜਿਹੀ ਗੱਲ ਕਹੀ ਹੈ। ਇਉਂ ਸ਼ੱਕੀ ਜਿਹੀ ਹੋ ਕੇ ਪਰੇ ਪਰੇ ਨੂੰ ਤੁਰੇ ਫਿਰਨਾ, ਇਹ ਕੋਈ ਵਰਤਣ ਵਾਲੀ ਗੱਲ ਨਹੀਂ ਹੁੰਦੀ। ਮਹਾਂਪੁਰਖਾਂ ਨਾਲ ਵਰਤਣਾ, ਸਤਿਗੁਰੂ ਨਾਲ ਵਰਤਣਾ, ਸੰਗਤ ਨਾਲ ਵਰਤਣਾ, ਬਹੁਤ ਵੱਡੀ ਇੱਕ ਸਿਆਣਪ ਦੀ ਗੱਲ ਹੁੰਦੀ। ਕਰਮਾਂ ਭਾਗਾਂ ਵਾਲੇ ਵਰਤਦੇ ਨੇ। ਨਿਮਖ ਨਿਮਖ ਇਹੀ ਆਰਾਧਾਂ, ਦਿਨ ਸਰੈਣ ਸੇਵਾ ਸਾਧਾਂ। ਨਿਮਖ ਨਿਮਖ ਕਾਲ ਇਸ ਆਤਮਾ ਭਿੰਨ ਪਰਮਾਤਮਾ ਨੂੰ ਅਰਾਧੋ ਕਹਿੰਦੇ। ਰਾਤ ਦਿਨ ਇਸ ਪ੍ਰਕਾਰ ਸੰਤਾਂ ਦੀ ਸੇਵਾ ਕਰੋ। ਭਏ ਕਿਰਪਾਲ ਗੋਪਾਲ ਗੋਬਿੰਦ, ਸਾਧ ਸੰਗ ਨਾਨਕ ਬਖਸ਼ਿੰਦ। ਜਦੋਂ ਗੋਬਿੰਦ ਗੋਪਾਲ ਪਰਮੇਸ਼ਰ ਜੀ ਕਿਰਪਾਲੂ ਹੋਏ ਤਾਂ ਉਹ ਸੰਤਾਂ ਦਾ ਸੰਗ ਕਰਨਾ ਬਖਸ਼ਦੇ ਨੇ। ਪਰਮੇਸ਼ਰ ਜੀ ਦੀ ਕਿਰਪਾ ਨਾਲ ਮਹਾਂਪੁਰਖਾਂ ਦੀ ਸੰਗਤ ਕੀਤੀ ਆ। ਸੋ ਜਦੋਂ ਉਹਨਾਂ ਦੀ ਕਿਰਪਾ ਹੁੰਦੀ ਆ, ਕਥਾ ਐਵੇਂ ਨਹੀਂ ਹੋਈ ਜਾਂਦੀ, ਕੀਰਤਨ ਐਵੇਂ ਨਹੀਂ ਹੋ ਜਾਂਦਾ। ਸੋ ਇੱਥੇ ਜਿੰਨੇ ਵੀ ਸਿੰਘ ਰਹੇ ਦੇ ਮਹਾਂਪੁਰਖ ਧੂੜਕੋਟ ਵਾਲਿਆਂ ਨਾਲ ਸਾਰਿਆਂ ਨੇ ਸੰਗਤ ਕੀਤੀ ਹੋਈ ਹੈ। ਸੋ ਭਾਈ ਕੁਲਦੀਪ ਸਿੰਘ ਜੀ, ਭਾਈ ਮੱਖਣ ਸਿੰਘ ਜੀ ਹੋਣੀ ਸਾਰੇ, ਭਾਈ ਬਲਵਿੰਦਰ ਸਿੰਘ ਹੋਣੀ ਸਾਰੇ, ਇਹ ਸਾਰਿਆਂ ਸਿੰਘਾਂ ਨੇ ਸੰਗਤ ਕੀਤੀ ਮਹਾਂਪੁਰਖਾਂ ਦੀ।
ਉਹਨਾਂ ਕੋਲੋਂ ਸੰਥਿਆ ਕੀਤੀ, ਕੀਰਤਨ ਸਿੱਖਿਆ, ਪਾਠ ਸਿੱਖਿਆ, ਰਹਿਣੀ ਬਹਿਣੀ ਸਿੱਖੀ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਕਿਉਂ? ਜਿਹਨੇ ਹੋਰ ਸੇਵਾ ਕੀਤੀ ਉਹ ਹੋਰ ਗਾਹਾਂ ਸਿੱਖ ਲੈਂਦਾ, ਹੋਰ ਕਥਾ ਸਿੱਖ ਲੈਂਦੇ ਨੇ। ਉਹ ਹੋਰ ਗਾਹਾਂ ਲੰਘ ਜਾਣ ਤੇ ਉਹ ਇਕਾਂਤ ਵਾਸ ਹੋ ਕੇ, ਜਿਵੇਂ ਬਾਬਾ ਆਤਮਾ ਸਿੰਘ ਜੀ ਬੈਠੇ ਨੇ, ਕਿੰਨੇ ਸਾਲ ਹੋ ਗਏ ਇੱਕ ਥਾਂ ਤੇ ਬੈਠ ਕੇ ਸਮਾਧੀ ਲਾ ਕੇ ਭਗਤੀ ਕਰ ਰਹੇ ਨੇ, ਇਸ ਪ੍ਰਕਾਰ ਕਈ ਮਹਾਂਪੁਰਖ ਬੈਠੇ ਨੇ। ਤੋ ਇਸ ਤਰ੍ਹਾਂ ਜਿਨ੍ਹਾਂ ਨੇ ਮਹਾਂਪੁਰਖਾਂ ਦੀਆਂ ਮਾਰਾਂ ਖਾਧੀਆਂ ਨੇ, ਉਹਨਾਂ ਉੱਤੇ ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਹੈ। ਸੰਥਿਆ ਭੈ ਵਿੱਚ ਰਹਿ ਕੇ ਕਰਨੀ, ਕਥਾ ਸਿੱਖਣੀ, ਡਰ ਵਿੱਚ ਰਹਿ ਕੇ ਰਹਿਤ ਕਮਾਉਣੀ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਗਾਂ ਨਾਲ ਹੀ ਮਿਲ ਸਕਦੀ ਚੀਜ਼, ਆਮ ਬੰਦੇ ਦੇ ਕਰਮਾਂ ਚ ਇਹ ਚੀਜ਼ ਨਹੀਂ ਹੁੰਦੀ। ਆਸਾ ਮਹੱਲਾ ਪੰਜਵਾ, ਪ੍ਰਭ ਕੀ ਪ੍ਰੀਤ ਸਦਾ ਸੁਖ ਹੋਏ, ਪ੍ਰਭ ਕੀ ਪ੍ਰੀਤ ਦੁੱਖ ਲੱਗਾ ਨਾ ਕੋਏ। ਪ੍ਰਮਾਤਮਾ ਦੀ ਪ੍ਰੀਤੀ ਕਰਕੇ ਜੀਵ ਨੂੰ ਸਦਾ ਨਿੱਤ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਪ੍ਰਮਾਤਮਾ ਦੀ ਪ੍ਰੀਤੀ ਕਰਕੇ ਜੀਵ ਨੂੰ ਕੋਈ ਕਿਸੇ ਕਿਸਮ ਦਾ ਦੁੱਖ ਨਹੀਂ ਲੱਗਦਾ। ਕਹਿੰਦੇ ਦੇਖੋ ਵਾਹਿਗੁਰੂ ਦੀ ਪ੍ਰੀਤੀ ਕਿੰਨੀ ਵਧੀਆ, ਵਾਹਿਗੁਰੂ ਨਾਲ ਪ੍ਰੀਤੀ ਲਾ ਲਓ ਆਪਣੀ। ਪ੍ਰਭ ਕੀ ਪ੍ਰੀਤ ਹਉਮੈ ਮਲਖ ਹੋਏ, ਪ੍ਰਭ ਕੀ ਪ੍ਰੀਤ ਸਦ ਨਿਰਮਲ ਹੋਏ। ਪਰਮੇਸ਼ਰ ਦੀ ਪ੍ਰੀਤੀ ਹੰਗਤਾ ਮਮਤਾ ਰੂਪੀ ਮੈਲ ਨੂੰ ਦੂਰ ਕਰਦੀ ਹੈ। ਪਰਮੇਸ਼ਰ ਦੀ ਪ੍ਰੀਤੀ ਕਰਕੇ ਜੀਵ ਦਾ ਮਨ ਸਦਾ ਹੀ ਸ਼ੁੱਧ ਹੁੰਦਾ ਹੈ। ਸੁਣੋ ਮੀਤ ਐਸਾ ਪ੍ਰੇਮ ਪਿਆਰ, ਜੀ ਪ੍ਰਾਣ ਘਟ ਘਟ ਆਧਾਰ ਰਹਾਓ। ਇਹ ਮਿੱਤਰੋ ਸੁਣੋ, ਪਿਆਰੇ ਵਿੱਚ ਇਹ ਪ੍ਰੇਮ ਐਸਾ ਕਰਨਾ ਚਾਹੀਦਾ ਜੋ ਜੀਵਾਂ ਦੇ ਘਟਾਂ ਘਟਾਂ ਪ੍ਰਾਣਾਂ ਦਾ ਆਸਰਾ, ਹਿਰਦਾ ਦਿਲਾਂ ਦਿਲਾਂ ਦਾ ਆਸਰਾ, ਜੋ ਵਾਹਿਗੁਰੂ ਵਿਸ਼ਰਾਮ ਦੇ ਕੇ ਕਹਿੰਦੇ ਨੇ। ਪ੍ਰਭ ਕੀ ਪ੍ਰੀਤ ਭਏ ਸਗਲ ਨਿਦਾਨ, ਪ੍ਰਭ ਕੀ ਪ੍ਰੀਤ ਹਿਰਦੈ ਨਿਰਮਲ ਨਾਮ। ਪ੍ਰਭੂ ਦੀ ਪ੍ਰੀਤੀ ਕਰਕੇ ਗੁਰਮੁਖਾਂ ਨੂੰ ਸਾਰੇ ਖਜ਼ਾਨੇ ਪ੍ਰਾਪਤ ਹੋਏ ਨੇ। ਪ੍ਰਭੂ ਦੀ ਪ੍ਰੀਤੀ ਕਰਕੇ ਗੁਰਮੁਖਾਂ ਦੇ ਹਿਰਦੇ ਚ ਨਿਰਮਲ ਨਾਮ ਵਸ ਜਾਂਦਾ। ਪ੍ਰਭ ਕੀ ਪ੍ਰੀਤ ਸਦ ਸੋਭਾਵੰਤ, ਪ੍ਰਭ ਕੀ ਪ੍ਰੀਤ ਸਭ ਮਿੱਟੀ ਹੈ ਚਿੰਤ। ਵਾਹਿਗੁਰੂ ਦੀ ਪ੍ਰੀਤੀ ਕਰਕੇ ਗੁਰਮੁਖ ਸਦਾ ਹੀ ਸੋਭਾ ਵਾਲੇ ਨੇ। ਵਾਹਿਗੁਰੂ ਦੀ ਪ੍ਰੀਤੀ ਕਰਕੇ ਸਭ ਚਿੰਤਾ ਮਿਟ ਗਈ ਹੈ। ਪ੍ਰਭ ਕੀ ਪ੍ਰੀਤ ਉਹ ਭਵ ਜਲ ਤਰੈ, ਪ੍ਰਭ ਕੀ ਪ੍ਰੀਤ ਜਮ ਤੇ ਨਹੀਂ ਡਰੈ। ਪ੍ਰਭੂ ਦੀ ਪ੍ਰੀਤੀ ਕਰਕੇ ਜੀਵ ਸੰਸਾਰ ਸਮੁੰਦਰ ਤੋਂ ਤਰ ਜਾਂਦਾ ਹੈ। ਪਰਮੇਸ਼ਰ ਦੀ ਪ੍ਰੀਤੀ ਕਰਕੇ ਜੀਵ ਜਮਾਂ ਤੋਂ ਡਰਦਾ ਨਹੀਂ। ਪ੍ਰਭ ਕੀ ਪ੍ਰੀਤ ਸਗਲੇ ਉਧਾਰੈ, ਪ੍ਰਭ ਕੀ ਪ੍ਰੀਤ ਚੱਲੈ ਸੰਗਾਰੈ। ਰਾਮ ਪਰਮੇਸ਼ਰ ਦੀ ਪ੍ਰੀਤੀ, ਹਰੀ ਦੀ ਪ੍ਰੀਤੀ, ਗੋਬਿੰਦ ਨਾਰਾਇਣ ਦੀ ਪ੍ਰੀਤੀ ਜਿਹੜੀ ਆ ਸਾਰਿਆਂ ਨੂੰ ਉਤਾਰਦੀ ਹੈ। ਵਾਹਿਗੁਰੂ ਦੀ ਪ੍ਰੀਤੀ ਅੰਤ ਸਮੇਂ ਜੀਵ ਦੇ ਸੰਗਾਰੈ ਤੋਂ ਭਾਵ ਨਾਲ ਚੱਲਦੀ ਹੈ। ਆਪਹੁ ਕੋਈ ਮਿਲੈ ਨਾ ਭੁੱਲੈ, ਜਿਸ ਕਿਰਪਾਲ ਤਿਸ ਸਾਧ ਸੰਗ ਘੂਲੈ। ਪਰ ਸਤਿਗੁਰੂ ਕਹਿੰਦੇ ਆਪਣੇ ਆਪ ਨਾ ਤਾਂ ਕੋਈ ਪ੍ਰਭੂ ਨਾਲ ਮਿਲ ਸਕਦਾ ਅਤੇ ਨਾ ਹੀ ਕੋਈ ਭੁੱਲਦਾ। ਜਿਸ ਉੱਤੇ ਵਾਹਿਗੁਰੂ ਕਿਰਪਾਲੂ ਹੁੰਦਾ ਹੈ, ਕਹਿੰਦੇ ਉਹਨੂੰ ਸੰਤਾਂ ਦਾ ਸੰਗ ਘੂਲੈ ਤੋਂ ਭਾਵ ਮਿਲਦਾ। ਕਹੋ ਨਾਨਕ ਤੇਰਾ ਕੁਰਬਾਨ, ਸੰਤ ਓਟ ਪ੍ਰਭ ਤੇਰਾ ਤਾਣ। ਮਹਾਰਾਜ ਕਥਨ ਕਰਦੇ ਵਾਹਿਗੁਰੂ ਅਸੀਂ ਤਾਂ ਤੇਰੇ ਬਲਿਹਾਰ ਬਲਿਹਾਰ ਜਾਈਏ, ਕੁਰਬਾਨ ਜਾਈਏ। ਇਹ ਵਾਹਿਗੁਰੂ ਸੰਤਾਂ ਨੂੰ ਤੇਰੀ ਓਟ ਹੈ ਤੇ ਤੇਰਾ ਹੀ ਬਲ ਹੈ। ਜਿਨ੍ਹਾਂ ਸੰਤਾਂ ਨੂੰ ਇਹ ਵਾਹਿਗੁਰੂ ਤੇਰਾ ਤਾਣ ਹੈ, ਮੈਂ ਉਹਨਾਂ ਸੰਤਾਂ ਦੀ ਓਟ ਲੈ ਲਈ ਹੈ। ਆਸਾ ਮਹੱਲਾ ਪੰਜਵਾ, ਪੰਜਵੇਂ ਪਾਤਸ਼ਾਹ ਆਸਾ ਰਾਗ ਫਰਮਾਉਂਦੇ ਨੇ 392 ਅੰਗ ਤੇ। ਭੂਪਤ ਹੋਏ ਕੈ ਰਾਜ ਕਮਾਇਆ, ਕਰ ਕਰ ਅਨਰਥ ਵਿਹਾਜੀ ਮਾਇਆ। ਇਹ ਬੰਦੇ ਨੇ ਭੂਪਤ ਹੁੰਦਾ ਪ੍ਰਿਥਵੀ ਦਾ ਮਾਲਕ, ਰਾਜਾ ਬਣ ਕੇ ਖੂਬ ਰਾਜ ਭਾਗ ਕਮਾਉਣਾ ਕੀਤਾ ਅਤੇ ਕਈ ਤਰ੍ਹਾਂ ਦੇ ਅਨਰਥ ਹੁੰਦੇ ਨੇ ਪਾਪ ਕਰਮ ਕਰਕੇ ਮਾਇਆ ਜਿਹੜੀ ਇਕੱਠੀ ਕੀਤੀ। ਸੋ 392 ਅੰਗ ਤੇ ਅਗਲੀ ਪੰਕਤੀ ਫਰਮਾਉਂਦੇ ਨੇ, ਸੰਚਿਤ ਸੰਚਿਤ ਥੈਲੀ ਕੀਨੀ, ਭਰਾਵ ਉਸਤੇ ਡਾਰ ਅਵਰ ਕਹੁ ਦੀਨੀ। ਸੰਚਿਤ ਸੰਚਿਤ ਹੁੰਦਾ ਇਕੱਠੀ ਕਰਦਿਆਂ ਕਰਦਿਆਂ ਜਦ ਥੈਲੀ ਭਰ ਲਈ। ਥੈਲੀ ਪਹਿਲਾਂ ਹੁੰਦੀ ਸੀ 1000, ਜਦੋਂ ਛਿੱਲਰ ਜਿਹਾ ਪੈ ਜਾਂਦਾ ਚਾਂਦੀ ਦਾ ਉਹਨੂੰ ਥੈਲੀ ਕਹਿੰਦੇ, ਇੱਕ ਥੈਲੀ ਦੋ ਥੈਲੀ, ਹੁਣ ਆਪਾਂ ਕਹਿੰਦੇ 1000 2000। ਤਾਂ ਵਾਹਿਗੁਰੂ ਨੇ ਉਹਦੇ ਪਾਸੋਂ ਉਹ ਡਾਰ ਕੇ ਖੋਹ ਕੇ ਹੋਰ ਨੂੰ ਦੇ ਦਿੱਤੀ। ਕਾਚ ਗਗਰੀਆ ਅੰਬ ਮਝਰੀਆ, ਗਰਭ ਗਰਭ ਉਹ ਆਹੂ ਮਹਿ ਪਰੀਆ ਰਹਾਓ। ਜਿਸ ਦੇਹ ਦਾ ਕਹਿੰਦੇ ਹੰਕਾਰ ਕਰਦੇ ਹੋ, ਦੇਹ ਹੈ ਨਾ ਜਿਹੜੀ, ਜਿਵੇਂ ਕੱਚੀ ਗਾਗਰ ਹੁੰਦੀ ਮਿੱਟੀ ਦਾ ਘੜਾ। ਅੰਬ ਮਝਰੀਆ, ਅੰਬ ਹੁੰਦਾ ਪਾਣੀ ਦੇ, ਮਝਰੀਆ ਹੁੰਦਾ ਵਿੱਚ ਪਿਆਜ਼ ਦੇ। ਇੱਕ ਤਾਂ ਘੜਾ ਹੁੰਦਾ ਪਕਾਇਆ ਹੋਇਆ ਪੱਕਾ, ਇੱਕ ਹੁੰਦਾ ਕੱਚਾ। ਕੱਚਾ ਮਿੱਟੀ ਦਾ ਘੜਾ ਜੇ ਪਾਣੀ ਦੇ ਵਿੱਚ ਰੱਖ ਦਈਏ, ਉਹ ਟੁੱਟਣ ਲੱਗਿਆਂ ਦੇਰ ਨਹੀਂ ਲੱਗਦੀ, ਜੜੇ ਖੁਰ ਜਾਂਦਾ। ਮਹਾਰਾਜ ਕਹਿੰਦੇ ਇਹ ਪਦਾਰਥਾਂ ਰੂਪੀ ਜਲ ਵਿੱਚ, ਇਹ ਸਰੀਰ ਰੂਪੀ ਕੱਚਾ ਘੜਾ ਖੁਰ ਜਾਂਦਾ। ਜਿਵੇਂ ਕੱਚੇ ਘੜੇ ਵਿੱਚੋਂ ਜਲ ਸਿਮਦਾ ਰਹਿੰਦਾ, ਇਵੇਂ ਸਰੀਰ ਵਿੱਚੋਂ ਵੀ 24,000 ਸਵਾਸਾਂ ਰੂਪੀ ਜਲ ਰੋਜ਼ ਨਿਕਲਦਾ ਹੀ ਰਹਿੰਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫੂਟੇ ਘੱਟ ਜਿਉਂ ਪਾਣੀ,
पर कहिंदे इह जीव फिर भी हंकार ही हंकार करके उह शरीर दे पालन पोषण विच ही पिया होया विश्राम दे के फरमाउंदे ने निरभउ होयो भया निहंगा चीत न आयो करता संगा। यह जीव परमात्मा दे खौफ तो रहत होया होया निहंगा हुंदा घंड मूर्ख हो रहा जो करता पुरख संग रहण वाला सो वह इस नूं कदे भी याद नहीं आया परमात्मा। लश्कर जोड़े किया संबाहा निकसिया फूक ता होए गयो सुवाहा। लश्कर हुंदी सेना, सेना नूं जोड़ के संबाहा हुंदी इकट्ठी कीती बड़ी, पर जिस वेले फूक निकल गई स्वासां नूं भी हवा का गोला बाहर निकलिया सुवाह हो गया उस वक्त ही। उच्चे मंदर महल अर रानी हस्त घोड़े जोड़े मन पानी। बड़े बड़े उच्चे मंदरां दे बनाउण विच सो महलावटां विच अते राणियां विच ही लग्या रहा मन भाउंदे हाथी घोड़े जोड़ना कीते। बड़ परिवार भूपूत अरतियां मोहे पचे पच अंधा मूआ। पुत्र ते धियां दे होण करके एक लख पूत सवा लख नाती ते रावण कर दी आ बाती। वड्डे परिवार वाला हो गया परिवारक मोह विच खप खप कहिंदा ज्ञानी निष्फल ही मर रहा फजूल ही चलिया गया। किड्डे किड्डे राजां दे महल पए ने पुराने बस पए ने मिट्टी दे थे बन गए ने कोई पुछदा जो उन्हां नूं। जिन्हें उपाहा तिन्हें बिनाहा रंग रसा जैसे सुपनाहा। जिस परमेश्वर ने उपाहा तो भाव पैदा किया सी फिर जिसने बिनाहा मार दिता है रंगा रंगा ने रस इउं हन जिवें रात नूं सुपना आउंदा। सोई मुक्ता तिस राजमाल नानक दास जिस खसम दयाल। महाराज कथन करदे उही पुरश जीवन मुक्त है उसे दा राजमाल सफल है जिस दास उत्ते खसम तो पाप परमात्मा दयालु है ते बाकी दा तां कोई सफल ही नहीं सब बेकार ही दस रहे ने। थोड़े समय दीआं गल्लां हुंदीआं ने राजमाल बना लैणे राजभाग होने पुराने राजां दा राज इत्थे तक सी जी फलाने दा इहदे तक सी आ फलाने राजे दा किला सी हुण कित्थे आओ पता नहीं कुकर दी जूनी जा के कीड़ा किरम बणिया होया। सतगुरु कहिंदे इह सारियां खेडां छड के नाम जप के सदा वास्ते परमेश्वर च लीन हो के सदा वास्ते निरंकार दे चरणां च निवास लाओ उही सब तो वड्डी चीज है। बाकी तो सारियां गल्लां ही ने कई आए कई गए पता नहीं इत्थे दुनिया दे च किन्ने राजे हो के चले गए ने अज तक पैसे वाले लोग हो के चले गए ने कोई नहीं पुछदा। सब तो वड्डी चीज है नाम रहे हो साधु रहे हो गुरु गोबिंद नाम जपण करके बख्शिश हुंदी है। इस करके सतगुरु आपां नूं धन गुरु अर्जन देव जी नाम ही जपा रहे ने इन्नी सोझी ताइयों पाई है कि ताइयों गुरसिख बनदे जे इन्नी सिक्ख्या गुरु की सुन के। सिख उसे नूं कहिंदे जिहड़ा सारी सिक्ख्या सुन के मन लवे कमा लवे अते नाम जपण लग जावे। महाराज कहिंदे राज ना चाहो मुक्त ना चाहो मन प्रीत चरण कमलारे। राज की लोड़ नहीं मुक्त की लोड़ नहीं पर चरणा की प्रीति बहुत वड्डी चीज है। पर जे चरणा की प्रीति आ जाए मुक्तियां पिछे पिछे राज भी पिछे पिछे ही फिरते ने। इस करके कहने चरणा की प्रीति सब तो जरूरी है अपने लिए। वाहे गुरु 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 वाहे।